वाहे गुरु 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 वाहेगुरु जी का खालसा वाहेगुरु जी की फतेह। तुसी देख रहे हो साडा चैनल मालवा बेल्ट ते मैं हाँ मनदीप कड़सियाँ। अज असी पहुँचे हाँ एक ऐसे इतिहासिक जगह जिथे साहिब श्री गुरु हरगोबिंद साहिब छेवीं पातशाही वो विराजमान होए से इत्थे आए सीगे। इन्हां दा इतिहासिक जिहड़ा हैगा गुरद्वारा उन्हां बारे गलबात करांगे, जाणांगे इतिहास बारे इत्थों दा की इतिहास है, इस गुरु घर दे दर्शन भी करावांगे तुहानूं। तो आओ गलबात करदे हां इत्थों दे मुख सेवादार भाई साहिब भाई जगदीप सिंह जी, जो कि पिछले 3 साल तो इत्थे सेवा निभा रहे ने। खालसा वाहिगुरु फतेह जी। खालसा वाहिगुरु जी फतेह जी। भाई साहब जी, तुसीं जाणू कराओ इत्थों दे इतिहास बारे, दर्शकों नूं दसो कि इत्थों दा की इतिहास है, कदों आए सी गुरु साहिब जी, की इतिहास है इत्थों दा। जिस वक्त धन तां सतगुरु श्री गुरु हरगोबिंद साहिब जी महाराज मेरी पीरी दे मालक 25 फगण नूं नगर कुंडाणी कलां विखे पहुँचते हैं, जिस वक्त सतगुरु जी ने अपना 52 कलियां वाला चोला साहब, जो 52 राजे सतगुरु जी ने जहांगीर की कैद के छुड़ाए सन, वो सतगुरु जी दे पहनिया होया सी। उस स्थान पर सतगुरु जी 45 दिन विराजते हैं, उतों चल के फिर सतगुरु जी नगर जंडाली कलां विखे आते हैं। उतों फिर सतगुरु जी संगतां नूं इस जगत के बिंदे नूं तारदे हुए डेलों अते गुजरवाल नगर के विच दी होके 14 चेत नूं इस पावन धरती के उत्ते सतगुरु जी ने आके अपने जो मुबारक चरण हैं इस स्थान के उत्ते पौने किए सन। तो इस स्थान के उत्ते सतगुरु जी 25 दिन इतिहास के मुताबिक विराजे सन। तो सतगुरु जी के नाल उस वक्त 3000 के करीब घोड़सवार हाजिर से सिंह, घोड़सवार सिंह सतगुरु जी के नाल हाजिर सन। तो इस स्थान पर सतगुरु जी ने अपने मुबारक चरण पौने किए, तो नाल ही जो नगर भैनी दरेड़ा नगर है उतों के जो लोग सन उन्होंने नगर आंडू के जोड़े मुसलमान लोग सन वो काफर कह के पुकारिया करते सन, तो उन्होंने माड़े चंगे जोड़े बोल हैं वो बोलते सन। जो सतगुरु जी उन्हों इस घटनावान इस गलों का पता लग्या तो सतगुरु जी ने उन्होंने गुरमत का उपदेश बख्शना किया कि अबल अल है नूर उपाया कुदरत के सब बंदे, कि भाई सारे ही उस परमात्मा की ही जोत है, सारे ही उसके जीव पैदा किए हुए हैं, कोई भी माड़ा नहीं है, अपने कर्मा करके जीव माड़े ते चंगे होंगे। तो सतगुरु जी कहें भाई जदों तुसी अपने भरावान तंग करोगे तो तुहानू अल्लाह की जिहड़ी खुशी है वह नहीं प्राप्त हो सकती, इस करके उन्हां दा सत्कार करो, उन्हां दे नाल जिहड़ा अपने बोल बिलास ने मिठे करो। तो सतगुरु जी उन्हां नू इह गुरमत का उपदेश बख्शिया। तो जो फिर अग नगर आंडू के जोड़े मुसलमान सन उन्होंने कसमां खाधिया कि अज तो बाद किसी भी नगर के जो लोग हैं उन्होंने तंग नहीं करने। तो इस ही स्थान के उत्ते जो पुरातन छपड़ी साहब है वह अज भी मौजूद है। उस तो बाद संगतां दे सहयोग दे नाल जो है सतगुरु जी के पावन स्थान के उत्ते सरोवर की जो है कार सेवा की गई, जिथे अज भी लखां संगतां इनान कर दियां हन। गुरमत के अनुसार सारे ही जो दिहाड़े हैं वह पवित्र हैं, पर सतगुरु जी के पावन स्थाना विखे जो मसिया का दिहाड़ा है वह संगतां दे सहयोग दे नाल प्रबंधक कमेटी के सहयोग के द्वारा
ਚੜ੍ਹਦੀ ਕਲਾ ਦੇ ਨਾਲ ਮਿਲਾਏ ਜਾਂਦੇ ਹਨ, ਜਿਨ੍ਹਾਂ ਦੇ ਵਿੱਚ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੁੰਦੀ ਹੈ। ਭੋਗਾਂ ਤੋਂ ਉਪਰੰਤ ਗੁਰੂ ਘਰ ਦੇ ਕੀਰਤਨ ਜਥੇ ਵੱਲੋਂ ਕੀਰਤਨ ਦੀ ਹਾਜ਼ਰੀ ਭਰੀ ਜਾਂਦੀ ਹੈ। ਉਪਰੰਤ ਢਾਡੀ ਦਰਬਾਰ ਹੁੰਦਾ ਹੈ, ਜਿਸ ਦੇ ਵਿੱਚ ਸਤਿਗੁਰੂ ਜੀ ਦਾ ਪਾਵਨ ਜੋ ਇਤਿਹਾਸ ਹੈ ਉਸਦੀ ਵਿਚਾਰ ਸੰਗਤਾਂ ਦੇ ਨਾਲ ਕੀਤੀ ਜਾਂਦੀ। ਅਤੇ ਬਾਬਾ ਜੀ ਇਹਨਾਂ ਦਾ ਜਿਹੜਾ ਗੁਰਦੁਆਰਾ ਸਾਹਿਬ ਜੀ ਦਾ ਨਾਮ ਪਿਆ ਗੁਰਦੁਆਰਾ ਸ਼੍ਰੀ ਕੈਂਬਾ ਸਾਹਿਬ, ਉਹਦੇ ਬਾਰੇ ਜ਼ਰਾ ਜ਼ਰੂਰ ਦੱਸੋ। ਇਤਿਹਾਸ ਵਿੱਚ ਕੀ ਇਤਿਹਾਸ ਹੈਗਾ ਜਿਹੜਾ ਕੈਂਬਾ ਸਾਹਿਬ ਜੀ ਇਹਨਾਂ ਦਾ ਨਾਮ ਰੱਖਿਆ ਹੋਇਆ? ਦੁਨੀਆਂ ਦੇ ਉੱਤੇ ਅਨੇਕਾਂ ਹੀ ਜੋ ਗੁਰੂ ਘਰ ਹਨ ਜਿਨ੍ਹਾਂ ਦੇ ਨਾਂ ਹਨ, ਜਾਂ ਉਹ ਦਰੱਖਤਾਂ ਦੇ ਨਾਲ ਸੰਬੰਧਿਤ ਨੇ ਜਾਂ ਕਿਸੇ ਇਮਾਰਤ ਦੇ ਨਾਲ ਸੰਬੰਧਿਤ ਨੇ। ਇਸ ਸਥਾਨ ਦਾ ਜੋ ਇਤਿਹਾਸ ਹੈ, ਇਹ ਵੀ ਗੁਰਦੁਆਰਾ ਸ੍ਰੀ ਕੈਂਬਾ ਸਾਹਿਬ ਦਰਖਤ ਹੈ ਜਿਹੜਾ ਉਹਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ। ਦਰਖਤ ਕੈਂਬਾ ਸਾਹਿਬ ਦੇ ਦਰਖਤ ਜਿਹੜੇ ਭਾਰੀ ਗਿਣਤੀ ਦੇ ਵਿੱਚ ਇੱਥੇ ਮੌਜੂਦ ਹਨ, ਜਿਨ੍ਹਾਂ ਦੇ ਨਾਲ ਸਤਿਗੁਰੂ ਜੀ ਦੇ ਜੋ ਸੈਨਿਕ ਸਨ ਉਹਨਾਂ ਨੇ ਆਪਣੇ ਘੋੜੇ ਬੰਨ੍ਹੇ ਸਨ, ਉਹ ਦਰਖਤ ਅੱਜ ਵੀ ਇਸ ਸਥਾਨ ਦੇ ਉੱਤੇ ਮੌਜੂਦ ਹਨ। ਠੀਕ ਹੈ ਜੀ, ਜਿੱਦਾਂ ਤੁਸੀਂ ਦੱਸਿਆ ਕਿ ਮੱਸਿਆ ਦਾ ਦਿਹਾੜਾ ਇੱਥੇ ਮਨਾਇਆ ਜਾਂਦਾ ਹੈ ਨਾ ਜੀ, ਅਤੇ ਮੱਸਿਆ ਦੇ ਦਿਹਾੜੇ 'ਤੇ ਮਤਲਬ ਅੰਮ੍ਰਿਤ ਸੰਚਾਰ ਵੀ ਇੱਥੇ ਕੀਤਾ ਜਾਂਦਾ? ਅੰਮ੍ਰਿਤ ਸੰਚਾਰ ਵੀ ਹੁੰਦਾ ਹੈ ਜੀ, ਅਤੇ ਤਕਰੀਬਨ ਸਾਲ ਦੇ ਵਿੱਚ ਕਈ ਜੋ ਇਤਿਹਾਸਕ ਦਿਹਾੜੇ ਹਨ ਜਿਹੜੇ ਸੰਗਤਾਂ ਦੇ ਸਹਿਯੋਗ ਦੇ ਨਾਲ ਇੱਥੇ ਮਨਾਏ ਜਾਂਦੇ ਹਨ। ਠੀਕ ਹੈ, ਅਤੇ ਸਾਲਾਨਾ ਜੋੜ ਮੇਲਾ ਹੈ ਜਿਹੜਾ ਉਹ 14 ਚੇਤ ਨੂੰ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ ਹੈ, ਜਿਸ ਦੇ ਵਿੱਚ ਗੁਰਬਾਣੀ ਦੇ ਪ੍ਰਵਾਹ ਚੱਲਦੇ ਹਨ, ਨਗਰ ਕੀਰਤਨ ਹੁੰਦੇ ਸਨ ਅਤੇ ਢਾਡੀ ਦਰਬਾਰ ਹੁੰਦੇ ਸਨ, ਅਤੇ ਅਖੀਰਲੇ ਦਿਨ ਪਹਿਲਵਾਨਾਂ ਦੇ ਘੋਲ ਕਰਵਾਏ ਜਾਂਦੇ ਨੇ ਅਤੇ ਪਹਿਲਵਾਨਾਂ ਨੂੰ ਇਨਾਮ ਵੀ ਦਿੱਤੇ ਜਾਂਦੇ ਨੇ। ਅੱਛਾ ਜੀ, ਅਤੇ ਗੁਰਦੁਆਰਾ ਸਾਹਿਬ ਦਾ ਜਿਹੜਾ ਜਿਵੇਂ ਤੁਸੀਂ ਦੱਸਿਆ ਕਿ ਉੱਧਰ ਪਹਿਲਾਂ ਛੱਪੜੀ ਹੁੰਦੀ ਸੀ, ਉਸ ਟਾਈਮ ਦੀ ਛੱਪੜੀ ਮਤਲਬ ਉਸ ਟਾਈਮ ਵੀ ਜੀ ਛੱਪੜੀ ਮੌਜੂਦ ਸੀ, ਅਤੇ ਅੱਜ ਵੀ ਉਹ ਇਤਿਹਾਸ ਇਸ ਤਰ੍ਹਾਂ ਮੌਜੂਦ ਹੈ। ਅੱਜ ਵੀ ਉਹ ਛੱਪੜੀ ਸੰਗਤਾਂ ਨੇ ਇੱਥੇ ਸਤਿਗੁਰੂ ਜੀ ਦੀ ਯਾਦ ਦੇ ਵਿੱਚ ਜੋ ਹੈ ਉਹ ਸੰਭਾਲ ਕੇ ਰੱਖੀ ਹੈ। ਅੱਜ ਵੀ ਹਜ਼ਾਰਾਂ ਜਿਹੜੀਆਂ ਗਿਣਤੀ ਦੇ ਵਿੱਚ ਸੰਗਤਾਂ ਨੇ ਹਾਂ ਉਹ ਉੱਥੇ ਇਸ਼ਨਾਨ ਕਰਦੀਆਂ ਹਨ, ਅਤੇ ਸਰੋਵਰਾਂ ਦੇ ਵਿੱਚ ਵੀ ਇਸ਼ਨਾਨ ਕੀਤੇ ਜਾਂਦੇ ਹਨ। ਅਤੇ ਸੰਤ ਫਤਿਹ ਸਿੰਘ ਜੀ ਜਿਨ੍ਹਾਂ ਨੇ 1962 ਦੇ ਵਿੱਚ ਪੰਜਾਬੀ ਸੂਬਾ ਸਾਨੂੰ ਲੈ ਕੇ ਦਿੱਤਾ ਸੀ, ਉਹਨਾਂ ਨੇ ਵੀ ਇਸ ਇਤਿਹਾਸ ਦੇ ਉੱਤੇ ਬੜੀ ਭਾਰੀ ਸੇਵਾ ਕੀਤੀ ਹੈ। ਉਹਨਾਂ ਦੇ ਦੁਆਰਾ ਵੀ ਇੱਕ ਪੁਰਾਤਨ ਜਿਹੜਾ ਇਤਿਹਾਸਕ ਗੁਰਦੁਆਰਾ ਸਾਹਿਬ ਇੱਥੇ ਬਣਾਇਆ ਗਿਆ ਸੀ। ਠੀਕ ਹੈ ਜੀ, ਅਤੇ ਜਿਹੜਾ ਸਾਲਾਨਾ ਜੋੜ ਮੇਲਾ ਤੁਸੀਂ ਦੱਸਿਆ, ਸਾਲਾਨਾ ਜੋੜ ਮੇਲਾ ਇੱਥੇ ਇੱਕ ਮਤਲਬ ਸਾਲ ਬਾਅਦ ਕਰਵਾਇਆ ਜਾਂਦਾ, ਉਹ ਦਿਨ ਉਹੀ ਹੈ ਜਦੋਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਇੱਥੇ ਪਹੁੰਚੇ ਸੀ? ਹਾਂਜੀ, ਉਹ ਉਸੇ ਦਿਨ ਹੈ ਜਦੋਂ ਗੁਰੂ ਸਾਹਿਬ ਜੀ ਇੱਥੇ 14 ਚੇਤ ਨੂੰ ਪਹੁੰਚਦੇ ਹਨ। 14 ਚੇਤ ਦਾ ਜਿਹੜਾ ਦਿਹਾੜਾ ਹੈ ਸਾਲਾਨਾ ਜੋੜ ਮੇਲੇ ਦੇ ਰੂਪ ਦੇ ਵਿੱਚ ਹਰ ਸਾਲ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ। ਠੀਕ ਹੈ ਜੀ, ਇਸ ਤੋਂ ਇਲਾਵਾ ਕੋਈ ਦਿਨ ਇੱਥੇ ਕੋਈ ਮਨਾਇਆ ਜਾਂਦਾ ਹੋਵੇ ਸੰਗਤ? ਇੱਥੇ ਜੀ ਹਰ ਸਾਲ ਤਕਰੀਬਨ ਸਾਰੇ ਹੀ ਗੁਰੂ ਸਾਹਿਬਾਨਾਂ ਦੇ ਜਿਹੜੇ ਗੁਰਪੁਰਬ ਨੇ ਉਹ ਮਨਾਏ ਜਾਂਦੇ ਨੇ। ਗੁਰਪੁਰਬ, ਹਾਂਜੀ, ਅਤੇ ਇੱਕ ਸਿਮਰਨ ਕੈਂਪ ਹੈ ਜਿਹੜਾ ਹਰ ਸਾਲ ਲੱਗਦਾ ਹੈ, ਜਿਸ ਵਿੱਚ ਨਗਰ ਦੀਆਂ ਸੰਗਤਾਂ ਦੇ ਵੱਲੋਂ ਸੰਗਤਾਂ ਨੂੰ ਸਿਮਰਨ ਦੇ ਨਾਲ ਜੋੜਿਆ ਜਾਂਦਾ। ਅੱਛਾ, ਹਰ ਸਾਲ ਉਹ ਸਿਮਰਨ ਕੈਂਪ ਵੀ ਕਰਾਇਆ ਜਾਂਦਾ। ਠੀਕ ਹੈ ਜੀ, ਅਤੇ ਤੁਹਾਨੂੰ ਇੱਥੇ 3 ਸਾਲ ਹੋ ਗਏ ਨੇ, ਹੈ ਨਾ ਜੀ? ਠੀਕ ਹੈ ਜੀ, ਤੁਸੀਂ ਤਾਂ ਆਪਣੇ ਆਪ ਨੂੰ ਬਹੁਤ ਵੱਡੇ ਭਾਗਾਂ ਨੇ ਸਮਝਦੇ ਹੋਵੋਗੇ ਜਿਹੜੇ ਤੁਸੀਂ ਇਸ ਸਥਾਨ 'ਤੇ ਮਤਲਬ ਸੇਵਾ ਕਰ ਰਹੇ ਹੋ, ਹੈ ਨਾ ਜੀ? ਗੁਰਬਾਣੀ ਦਾ ਉਪਦੇਸ਼ ਹੈ ਕਿ ਜੀ ਤੇਰੀ ਸੇਵਾ ਤੋਤੇ ਹੋਵੇ ਔਰ ਨਾ ਦੂਜਾ ਜਾਣੇ। ਜਿਹੜਾ ਗੁਰੂ ਸਾਹਿਬ ਜੀ ਦੇ ਮਨ ਨੂੰ ਪਾ ਜਾਂਦਾ ਹੈ ਗੁਰੂ ਸਾਹਿਬ ਜੀ, ਫਿਰ ਉਸਨੂੰ ਆਪਣੇ ਚਰਨਾਂ ਦੀ ਸੇਵਾ ਬਖਦੇ ਹਨ। ਅਸੀਂ ਭਾਗਾਂ ਵਾਲੇ ਹਾਂ ਜੋ ਸਤਿਗੁਰੂ ਜੀ ਨੇ ਸਾਨੂੰ ਆਪਣੇ ਪਾਵਨ ਚਰਨਾਂ ਦੀ ਸੇਵਾ ਬਖਸ਼ੀ। ਅਤੇ ਇਹ ਆਪਣੇ ਥੋੜ੍ਹਾ ਦੱਸੋ ਕਿ ਇਹ ਆਪਣਾ ਜਿਹੜਾ ਸਥਾਨ ਹੈ ਪਿੰਡ ਧਾਲੀਆਂ ਗੁਰਦੁਆਰਾ ਸ਼੍ਰੀ ਕੈਂਬਾ ਸਾਹਿਬ ਪੱਖੋਵਾਲ ਤੋਂ ਕਿੰਨੇ ਕਿਲੋਮੀਟਰ ਪੈਂਦਾ ਜੀ? ਇਹ ਪੱਖੋਵਾਲ ਤੋਂ ਤਕਰੀਬਨ 2.5 ਕਿਲੋਮੀਟਰ ਦੀ ਵਿਸਤ ਹੈ, ਅਤੇ ਅੱਗੇ 9 ਕਿਲੋਮੀਟਰ ਇੱਥੋਂ ਰੈਕੋਟ ਅੱਗੇ ਹੈ। ਇਹ ਰੈਕੋਟ ਤੋਂ ਪੱਖੋਵਾਲ ਰੋਡ 'ਤੇ ਉੱਪਰ ਸਥਿਤ ਹੈ ਪਿੰਡ ਧਾਲੀਆਂ ਗੁਰਦੁਆਰਾ ਸ਼੍ਰੀ ਕੈਂਬਾ ਸਾਹਿਬ। ਅਤੇ ਇੱਥੋਂ ਦੇ ਹੋਰ ਇਸ ਗੁਰਦੁਆਰੇ ਵਿੱਚ ਜਿਹੜੀਆਂ ਹੋਰ ਜਗ੍ਹਾ ਮੌਜੂਦ ਹਨ ਜਿਹੜੀਆਂ ਬਣੀਆਂ ਹੋਈਆਂ, ਉਹਨਾਂ ਬਾਰੇ ਥੋੜ੍ਹਾ ਜ਼ਿਕਰ ਹੋਵੇ। ਇੱਥੇ ਜੀ ਇੱਕ ਸੰਗਤਾਂ ਦੇ ਸਹਿਯੋਗ ਦੇ ਨਾਲ ਗੁਰੂ ਸਾਹਿਬ ਜੀ ਦੇ ਪਾਵਨ ਨਾਂ ਦੇ ਨਾਲ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਬਣਾਇਆ ਗਿਆ ਹੈ, ਜਿੱਥੇ ਨਗਰ ਦੇ ਅਤੇ ਆਲੇ ਦੁਆਲੇ ਦੇ ਨਗਰਾਂ ਦੇ ਜੋ ਬੱਚੇ ਹਨ ਉਹ ਪੜ੍ਹ ਕੇ ਵਿੱਦਿਆ ਹਾਸਲ ਕਰਦੇ ਹਨ। ਬਣਾਇਆ ਹੋਇਆ ਇੱਕ ਸਕੂਲ ਬਣਾਇਆ ਗਿਆ ਹੈ, ਅਤੇ ਨਾਲ ਹੀ ਇੱਕ ਲਾਇਬ੍ਰੇਰੀ ਹੈ ਜਿੱਥੇ ਗੁਰਮਤ ਦਾ ਉਪਦੇਸ਼ ਸੰਗਤਾਂ ਨੂੰ ਦਿੱਤਾ ਜਾਂਦਾ ਹੈ, ਜਿਸ ਦੇ ਵਿੱਚ ਅਨੇਕਾਂ ਹੀ ਗੁਰਮਤ ਦੀਆਂ ਕਿਤਾਬਾਂ ਹਨ, ਪੁੱਥੀ ਸਾਹਿਬਾਨ ਹਨ, ਜਿਨ੍ਹਾਂ ਤੋਂ ਬੱਚੇ ਲਾਹਾ ਲੈ ਰਹੇ ਨੇ। ਦਿਹਾੜਿਆਂ ਤੋਂ ਬਿਨਾਂ ਉੱਦਾਂ ਵੀ ਮਤਲਬ 24 ਘੰਟੇ ਜਿੱਦਾਂ ਗੁਰੂ ਆਪਣੇ ਗੁਰੂ ਘਰਾਂ ਦੀ ਪਰੰਪਰਾ ਹੁੰਦੀ ਹੈ ਨਾ, ਸ਼ੁਰੂ ਤੋਂ ਚੱਲਦੀ ਆ ਰਹੀ ਹੈ, ਲੰਗਰ 24 ਘੰਟੇ ਵਰਤਾਇਆ ਜਾਂਦਾ, ਅਤੇ ਕਾਫੀ ਵੱਡਾ ਲੰਗਰ ਹਾਲ ਹੈ, ਉਹਨਾਂ ਦੇ ਅਸੀਂ ਤੁਹਾਨੂੰ ਜ਼ਰੂਰ ਦਰਸ਼ਨ ਕਰਾਵਾਂਗੇ। ਅਤੇ ਇਹ ਸਨ ਭਾਈ ਸਾਹਿਬ ਭਾਈ ਜਗਦੀਪ ਸਿੰਘ ਜੀ, ਜਿਨ੍ਹਾਂ ਨੇ ਤੁਹਾਨੂੰ ਇਸ ਜਗ੍ਹਾ ਦੇ ਇਤਿਹਾਸ ਬਾਰੇ ਜਾਣੂ ਕਰਾਇਆ। ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਜ਼ਰੂਰ ਸ਼ੇਅਰ ਕਰੋ, ਦਰਸ਼ਨ ਕੀਤੇ ਆ ਤੁਸੀਂ, ਅਤੇ ਹੋਰਾਂ ਨੂੰ ਵੀ ਕਰਵਾਓ, ਸ਼ੇਅਰ ਜ਼ਰੂਰ ਕਰਨਾ ਵੀਡੀਓ ਨੂੰ, ਅਤੇ ਸਬਸਕ੍ਰਾਈਬ ਜ਼ਰੂਰ ਕਰਨਾ ਚੈਨਲ ਨੂੰ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ।